ਅੱਜ ਸੁਬਹ ਸੁਬਹ ਸੰਦਲੀ ਹਵਾਵਾਂ 'ਚ ਸੁਨੇਹਾ ਦੇ ਕੇ ਉੱਡਣੇ ਦੀ ਖਬਰ ਉਡਾਈ ਜਾਣ ਕੇ। ਸ਼ਾਇਦ ਉਹਨੂੰ ਵੀ ਪਿਆਰ ਵਾਲੀ ਮਹਿਕ ਜਿਹੀ ਆਵੇ, ਅਸੀਂ ਫੁੱਲਾਂ ਉੱਤੇ ਤਿਤਲੀ ਬਿਠਾਈ ਜਾਣ ਕੇ। ਉਹਨੂੰ ਵੀ ਪਿਆਰ ਵਾਲੀ ਮਹਿਕ ਜਿਹੀ ਆਵੇ, ਅਸੀਂ ਫੁੱਲਾਂ ਉੱਤੇ ਤਿਤਲੀ ਬਿਠਾਈ ਜਾਣ ਕੇ। ਸ਼ਾਇਦ ਲੱਭਦਾ ਲਭਾਉਂਦਾ ਕਦੀ ਸਾਡੇ ਤੀਕ ਆਵੇ, ਅਸੀਂ ਉਹਦੀ ਇੱਕ ਚੀਜ਼ ਵੀ ਛੁਪਾਈ ਜਾਣ ਕੇ। फेसबुक पे देख रहे हो तो फॉलो जरूर करो। इधर सब में रोस्ट कर लेंगे तो इस परात भी कर लेंगे। तो देखो रोस्ट हो चुके हैं ना। इसी तरह आप इसको कर लेंगे। जब तक ये ठंडे हो रहे तब तक आप गुड़ की तैयारी कर लेनी है। गुड़ किदा पिघलाना है। नमस्कार, सत श्री अकाल। पूनमजीकिचन.com ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮੁਰਮਰੇ ਦੇ ਲੱਡੂ ਜਾਂ ਲਾਈਟ ਲੱਡੂ ਕਹਿੰਦੇ ਨੇ। ਇਹਦੇ ਲਈ ਆਪਾਂ ਇੱਕ ਕੜਾਈ ਲੈ ਲਈਏ ਤੇ ਉਹਦੇ ਵਿੱਚ ਆਪਾਂ ਮੁਰਮਰੇ ਨੂੰ ਰੋਸਟ ਕਰਾਂਗੇ। ਰੋਸਟ ਕਰਨਾ ਬਹੁਤ ਜ਼ਰੂਰੀ ਹੈ, ਜਿਸ ਨਾਲ ਲੱਡੂ ਕਰਾਰੇ ਬਣਦੇ ਨੇ। ਤੇ ਆਪਾਂ 300 ਗ੍ਰਾਮ ਮੁਰਮਰਾ ਲੈ ਲਿਆ, ਇਹਨੂੰ ਸਭ ਨੂੰ ਰੋਸਟ ਕਰ ਲਾਂਗੇ। ਇੱਕ ਸੁੱਕੀ ਪਰਾਤ ਵਿੱਚ ਲਾ ਕੇ ਠੰਡਾ ਕਰਨ ਰੱਖ